तू तड़की तड़के मेरे नाम मत्थे लगा कर। ले आ गई बड़ी प्रधान मूहरे बन के, ना तेनू किने बुलाएगा, मैं तो ओदी पाली नू नू बुलाएगा, काले मत्थे वाली तड़की मत्थे लग जू मेरे। मेमे जी मैनू ऐ लगिया सी किते तुसी मैनू आवाज मारी हुंदी है। आहो आहो चार काना लग जंदे रे ता पाली किधर भागी पुत्त। किन्नी सोहनी सेल्फी आई है, हाय वाल भी सोहनी लग रही है अज। हां जी मम्मी। नहीं मैं मर जा मेरी नू नहा ली। हाँ मम्मी जी मैं नहा ली। चल चंगा पुत्त, तेरे मैं कोई गल आखा पुत्त। दसो मम्मी जी। तू मेरे को ऐ आखी ना मेरी मम्मी की कहती है, जो मैं तेरे तड़की उठ के देख लैं ना, मेरा तो तिया वर्गा दिन लंघता है। दूजी गल मैं गुरुद्वारा साहब जा आनी हाँ, उदू भी वधिया लंघता दिन। पता की उत्थे ना मैंने पसीनी ताई टक्कर की तेरी। अच्छा। मैनू कहंदी ना भाई तेरी जिहड़ी वड्डी नूह है वह तो कहंदी इन्नी सोहनी है इन्नी वधिया, आ तो दूजी का कहंदी उही नहीं वधिया लगती, सोडे घरे रहिंदी वी नहीं वधिया लगती। तैं कहंदी की देखिया, मैं कहा चल भाई कोई ना फिर हुण की करिए, टाइम तो कढ़ना ही पऊगा। उही तो गल है मम्मी जी, मैं भी तुहानू इहीं कहंदी सी तुसीं इहनू की देख के लैके आए सीगे, माड़ा मोटा सोहनी सोहनी तो देख लैंदे, नाले जमी अणपड़ है, कोई चार बंदियां च बैठन जोगी भी नहीं हैगी, ऐवें वीर जी की बेइज्जती करा तां ही तुहानू मैं पार्लर नहीं लैके जांदी हुंदी, वी उत्थे जाके मेरी बेइज्जती करा दूगी। शर्म आउंदी है पुत्त, ना तुरदे नूं भी शर्म आउंदी हैगी। उही तां गल है मम्मी जी, मैं तां कदे जिद्दां दे पेके जांदी आ ना, मैं तुहानू कदे गेट च भी नहीं छड्डण गई, आपे नंघ लुंघ जांदी हैगी। उही तां गल है, की करिए फिर हुण, भाई किस्मतां दे सौदे ने। दस मुंडे जी नूं बथेरा आख्या भी कोई ना कोई पॉइंट फड़ लै इहनूं, परे तलाक दे के परे कर, होर बथेरा बहि लांगे आपां। तेरे वर्गी धीए जे ओनू भी मेरे आए ना वाले सोने। नहीं मम्मी जी ना तुसी गल करो, मैं तो कल्ली कुड़ियां उहदे मां बाप दी, मेरे वर्गा ना तो कोई जम्मण है ना कोई हैगा। चल ठीक है धीए, चंगा मैं जानी हाँ तेरे वास्ते उस तो परौंठे बनवाउनी आ, गोभी वाले चाहिए घर वाले मिक्स बना दे मम्मी जी। चल ठीक है, ठीक है मम्मी जी, बस इत्थे ही आउणगे पुत्त तेरे परौंठे। ठीक है मम्मी, मेरी गल सुना, उसे तो आपां सेवा कराया करांगे, नाले मैं आपदी नाले तेरी सेवा फुल कराऊंगी देखी सही। ठीक है मम्मा जी। हाँ मैं तो बैठी हूँ। ठीक है पुत्र चंगा। चल आ तो वधिया हो गया, फ्रिज दो नौकर मिल। की कर लगी पई हां बेबे? मैं तो रोटी लगदी सी। रोटी दा टाइम आ गया, पहला देख लै कै बज गए, वह पाली भुखी मरी जाती है, ओनू पका लिया चार परौंठे, नलिया कर बच्चे आलू पाला गोभी पाला। बेबे मैं तो चटनी कुटती सी। चटनी नहीं वो खाती होंगी भाई, उनका चटनी कहते जम के नहीं खाधी, वह माँ बंद माँ बाप के घर कली धी है पता, चटनी चुटनी उन्हें पसंद करती, गोभी पाला आलू पा लै पांच चार परौंठे बना के दुध च पत्ती पा के साढ़े को लिया दी, नाले मैं खा लूंगी। ठीक है बेबे जी। आहो बिना कहे तो नहीं तेन आउटी। और फिर पाली की करी दिया? कुछ नहीं जी, अब दी करीब ना के पोस्ट कितनी सी की अजी लाई दी जी कट पी आए ने, वही देख रही सी बस। ना कर पानी लिया फिर पानी वो भी मैं पता मैं हुन ना मेकअप करके रील बना के हुन अजे बैठी हो जस्ट, मैं तो पानी पूनी नहीं लेके आ, नाले जी सानू किन्नी बार कहया है वे साडे घरे देखो तुहानू पति है वी नौकर चाकर काम करदे सीगे, ਨਾ ਮੈਥੋਂ ਇੰਨਾ ਕੰਮ ਨਹੀਂ ਹੁੰਦਾ ਹੁੰਦਾ, ਮੈਂ ਤਾਂ ਹੁਣ ਬੈਠੀ ਆ ਰੀਲ ਬਣਾ ਕੇ ਕਰ, ਇੰਨਾ ਕਿ ਤਾਂ ਫਿਰ ਪੱਲੀ ਕਰਨੀ ਪੈਂਦਾ ਹੁੰਦਾ, ਹੁਣ ਮੈਂ ਥੱਕਿਆ ਆਇਆ ਹੈਗਾ। ਮੈਨੂੰ ਪਤਾ ਹੀ ਆ ਤੁਸੀਂ ਕਿਹੜਾ ਕੰਮ ਕਰਕੇ, ਉਹ ਭਾਬੀ ਜੀ ਹੈ ਤਾਂ ਹੈਗੀ ਆਪਦੀ, ਉਹਨੂੰ ਬੁਲਾ ਲਓ ਚਾਹੇ ਆਪਦੀ ਬੁੜੀ ਜੀ ਨੂੰ ਬੁਲਾ ਲਓ। ਚਲ ਤੂੰ ਕਹਿ ਦੇ ਬੋਲ ਮਾਰ ਦੇ, ਮੈਂ ਮੁੜੀ ਮਾਰਦੀ ਹੈਗੀ, ਮੈਂ ਕਿਵੇਂ ਕਹਾਂ ਭਰਜਾਈ ਨੂੰ ਮੈਂ ਛੋਟੀ ਆ, ਉਹ ਲੈ ਫੇਰ ਕੀ ਹੁੰਦਾ ਛੋਟੀ ਆ ਚਾਹੇ ਵੱਡੀ ਆ, ਨਾਲੇ ਹੁਣੇ ਕੀ ਆ ਉਹਨੇ ਪਹਿਲਾਂ ਤੋਂ ਕੰਮ ਕਰਿਆ ਹੋਰ ਕੰਮ ਕਰ ਲਓ ਫਿਰ ਕੀ ਕਿੱਡੀ ਗੱਲ ਆ, ਉਹ ਗਰੀਬ ਘਰ ਦੀ ਕੁੜੀ ਆ ਉਹ ਸਿਰਫ ਕੰਮ ਕਰਨ ਲਈ ਲੈ ਕੇ ਆਈ ਹੈ ਨਾ ਬੇਬੇ, ਮੈਨੂੰ ਤਾਂ ਬੇਬੇ ਕਹਿੰਦੇ ਆ ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਆਪਦਾ ਆਰਾਮ ਕਰਿਆ ਕਰ ਟੌਰ ਨਾਲ। ਇੰਨਾ ਵੀ ਬਰਕ ਰਿਹਾ ਕਿ ਦੱਸਣਾ ਪਾਦੀ ਬਿੱਤਕਰੇ ਵਾਲੀ ਕੀ ਗੱਲ ਹੈ, ਤੁਹਾਨੂੰ ਪਤਾ ਹੀ ਹੈ ਮੈਂ ਚਾਮਾ ਲਾਡਾ ਨਾਲ ਪਾਲੀ ਹੋਈ ਹਾਂ, ਉਹਨੇ ਕੰਮ ਕੀਤਾ ਉਹ ਤਾਂ ਕਰ ਲੂ ਉਹਦੇ ਲਈ ਨਾਰਮਲ ਜੀ ਗੱਲ, ਨਾਲੇ ਮੇਰੀ ਗੱਲ ਸੁਣੋ ਏਸੀ ਦਿਖਾ ਲਓ ਇੰਨੀ ਗਰਮੀ ਮੈਂ ਤਾਂ ਗਰਮੀ 'ਚ ਨਹੀਂ ਰਿਹਾ ਜਾਂਦਾ ਹੈਗਾ। ਕਹਿ ਕੇ ਆਇਆ ਮਿਸਤਰੀ ਨੂੰ ਉਹ ਤਾਂ ਆ ਜਾਊਗਾ। ਬਸ ਠੀਕ ਹੈ ਆਵਾਜ਼ ਮਾਰ ਲਓ ਆਪਣੀ ਪਿਆਰੀ ਭਾਬੀ ਦੀ ਮਾਂ। ਚਲ ਮੈਂ ਜਾ ਕੇ ਪੀ ਲੈਂਦਾ ਬਣਾ ਲਾ ਦੇ ਨਾ। ਨਹੀਂ ਮੇਰੀ ਗੱਲ ਸੁਣੋ ਇੱਥੇ ਬੈਠੋ ਭਾਬੀ ਨੂੰ ਆਵਾਜ਼ ਮਾਰੋ ਇੱਥੇ ਬੁਲਾਓ ਨੂੰ। ਭਰਜਾਈ ਆ ਪਾਣੀ ਦਾ ਗਲਾਸ ਲੈ ਕੇ ਆਈ।
हूँ आ जूगी देखी किन्नी सोहनी आई है ना मेरी आ वाली फोटो है ना और बाकी है ही सोहनी बात है तू आ दे भाई पानी नाले पाली दीदी कोले तो बैठे सी थोड़े इन्हें तो पानी मंगा लेंगे क्यों तू मेरी की रीस कर लेगी नाले मेरी गल सुन तू सिर्फ कम कर ले इस घर च ठीक है मैं रेस्ट कर ली हूं दीदी मैं ना ठीक नहीं हैगी सी मैं थोड़ा सा बीमार हो रही हूं हां तेरे तो रोज दे ड्रामे है हुन बस भी तेनु मेडिकल ते ले जाओ तेनु दवाइयां दवाओ बाहर ना डॉक्टर कह दो भी चार दिन रेस्ट कर ले बस आही ड्रामे ना तेरे ओए जे कोई बीमार हुंदागा फेर ही कहंदागा चल कोई ना परजी मैं दवाई दवा दूं तेनु कोई ना कोई लोड नहीं हैगी ठीक है जो सुन एक बार कहता नाले बग जा हुन तू साडे सराने खड़ी दस की करदी है आए नहीं बोलते हुंदे होर किवें बोलदे हुन तुसी सिखाओगे मैनु किवें बोलदे हुंदे फिर भी बेचारी जल्द काम कर दी नाले बीमार है बेचारी बेचारी बाला ना करे करो मेरे लगे बाला नहीं तरस आंदा मैं तो बगी जानी है इथों फिर और कौन करूगा कर रही है ना काम बाकी थोड़ी बूढ़ी है कि चंगी भली वो काम कर लिया करो मैं तो काम कर थोड़े घरे आई नहीं है वो तो आपने डक्का तोड़ दी वो तो आप तेरे वर्गी बन गई तुसने बोले सियाने मैं तो रेस्ट कर दी डिस्टर्ब ना हो करे मम्मी मैं ना बीमार हो पई सी मैंने परसों चौथे का ना बुखार हो जाता कई दिन तो मैं गोलियां ला लिया अज ना मेरे तो कम नहीं हो रहा मैं तो तुरै भी नहीं जाता तो मैं माड़ा जा डॉक्टर को ले चलो मैं दवाई दवा लियो तेन मैं कि बारी कहा भी जल मैं सुती पई हूँ तू मैं ना खाया कर तेन बीमार हो की होया तेरा तो रोज ही कंजर खाना है कदे सिर रुक गया कदे ताप चढ़ गया कदे वो मेरे पेट च दर्द होंगे तेरे तो इस नाटक वाले मैं सारे जानती हाँ उठे सिर दुखे की गोली पई होगी जाके वो टप लै बेबे मैं तो बुखार दी भी दो गोलियां ले लिया पर सेहत ठीक ही नहीं हो रही मेरे तो तुरे नहीं जाता बेबे जा जा मैं बाहर तेरे गल सुनना चाहती बैठ जा मैं तो सुनी हाँ डक्का तोड़ना नहीं बिल्ली मैनू लगता गरीब घर च जन्म लेना भी एक पाप ही हो गया अमीरां तो भी की कराउणा जे बंदे दे अंदर इंसानियत ही नहीं हैगी पाली मैं तैनूं कोई गल दसा हाँ जी बीबे जो तेरे भाई का विआह होया है ना पूरी चकमी बड़ी लेके आनी है ता ठीक है ओही तो है बीबे हाँ जिहड़ा के सारा मेल गिल तेरे कन्नी झकदे तक जे सही गल है बेबे जी ताही तो मैं जा रही हूँ अज नाले बाकी भी इन्ने दिन हो गए हूँ गई नू हाँ हाँ बाकी नाले वो बढ़िया अंदर समी पई है नहीं तो एवं कहे दीदी मैनू भी ले जाओ मेरे तो ना मैं सुन गल दसा बेबे हैगी तो मेरे तो छोटी मेरी देवरानी है सारा पिंड है कहता भी तेरी जठानी लगती हैगी होर नाले एक गल होर ਨਾਲ ਨਾ ਉਹਦੇ ਤੁਰਿਆ ਕਰ ਉਹ ਤਾਂ ਸੱਚੀ ਅਗਲਾ ਕਹਿੰਦਾ ਤਾਂ ਨਜ਼ਰ ਪੱਟੂ ਨਹੀਂ ਫਿਰਦੀ ਹੈ ਨਾਲ ਉਹੀ ਤਾਂ ਗੱਲ ਹੈ ਬੇਬੇ ਤਾਂ ਹੀ ਤਾਂ ਕਹਿੰਦੀ ਵਾਲੀ ਗੱਲ ਹੋਰ ਪਰ ਇੱਕ ਗੱਲ ਹੈ ਉਹ ਫੋਨ ਤੇ ਕਦੇ ਕਦੇ ਤਾਂ ਮੈਨੂੰ ਮੁੰਡਾ ਦੱਸ ਹੀ ਦਿੰਦਾ ਹੈ ਵੀ ਮਾਂ ਉਹ ਕੀ ਕਰਦੀ ਹੈ ਚੱਲੀ ਜੀ ਆਪਾਂ ਮੈਂ ਪਹਿਲੀ ਫੇਰ ਲਈ ਤੈਨੂੰ ਮੈਂ ਮੜਾ ਕੰਮ ਜਾ ਕੇ ਆਉਣਾ ਚੰਗਾ ਕੰਮ ਜਾ ਕੇ ਆਉਣੇ ਹੋ ਹਾਂ ਲੈ ਜਾ ਇਹਨੂੰ ਤੈਨੂੰ ਕੀ ਕੰਮ ਹੋ ਗਿਆ ਵੇ ਲੈ ਬੀਬੇ ਜੀ ਉਹ ਮੈਡਮ ਤੁਰੀ ਜਾਂਦੀ ਹੈ ਉਹਦੇ ਨਾਲ ਆ ਜਾ ਦੇਖੀ ਆਪਾਂ ਮੈਂ ਮਰ ਜਾ ਬੂ ਉਹਨੂੰ ਲੈ ਕੇ ਜਾਊ ਦੇਖ ਲੈ ਇਹਨੂੰ ਸ਼ਰਮ ਨਹੀਂ ਇਹਨੂੰ ਚੌਰੇ ਨੂੰ ਆ ਜਾ ਬਈ ਕਿੱਧਰ ਮੂੰਹ ਚੱਕਿਆ ਇਹਨੂੰ ਮਹਾਰਾਣੀ ਨੂੰ ਲੈ ਕੇ ਤੁਸੀਂ ਨੇ ਦਵਾਈ ਤਾਂ ਦਵਾ ਕੇ ਲਿਆਉਣੀ ਹੈਗੀ ਹਾਂ ਕਿਉਂ ਗੱਡੀ 'ਚ ਦਵਾ ਕੇ ਲਿਆਉਣੀ ਆ ਤੋਰ ਕੇ ਲੈ ਜਾ ਨਾਲੇ ਮੇਰੀ ਗੱਲ ਸੁਣ ਲੈ ਮੇਰੇ ਪਿਓ ਨੇ ਗੱਡੀ ਇਹਦੇ ਬੈਠਣ ਵਾਸਤੇ ਨਹੀਂ ਦਿੱਤੀ ਠੀਕ ਹੈ ਜੇ ਮੇਰੇ ਨਾਲ ਵਿਆਹੀਆਂ ਗੱਡੀ ਫੇਰ ਹੀ ਆਈਏਗੀ ਕੱਲੀ ਤੈਨੂੰ ਦਿੱਤੀ ਘਰ ਦੇ ਕੰਮਾਂ ਵਾਸਤੇ ਲੈ ਵਰਤੀ ਵਜਾਉਂਦੀ ਹੁੰਦੀ ਹੈ ਅੱਛਾ ਫਿਰ ਜੇ ਇੰਨੀ ਪਾਵਰ ਸੀ ਪਹਿਲਾਂ ਗੱਡੀ ਲੈ ਲੈਂਦਾ ਨਾਲੇ ਤੂੰ ਸਾਈਕਲ ਤੇ ਬੈਠਣੀ ਤੇਰੀ ਔਕਾਤ ਨਹੀਂ ਹੈਗੀ ਬੈਠਣਾ ਤੂੰ ਗੱਡੀ 'ਚ ਦੇਖ ਲੈ ਬੇਬੇ ਹੁਣ ਤੂੰ ਇਹ ਬੇਸ਼ਰਮ ਹੈ ਤੇਰਾ ਤਾਂ ਮਤਬਲ ਨਹੀਂ ਜਦੋਂ ਤੇ ਪੇਕੇ ਦੀ ਗੱਡੀ ਹੈ ਨਾ ਇਹ ਲੈ ਕੇ ਜਾ ਸਕਦੀ ਆ ਜਿੱਥੇ ਮਰਜ਼ੀ ਲੈ ਜਾਵੇ ਤੈਨੂੰ ਨਾਲ ਪਰ ਇਹਦਾ ਮਤਲਬ ਨਹੀਂ ਹੈਗਾ ਉਸ ਗੱਡੀ ਤੇ ਬਿਠਾਉਣ ਦਾ ਬੇਬੇ ਜੀ ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਦਵਾਈ ਤੁਸੀਂ ਦਵਾ ਲਿਓ ਬੇਬੇ ਸਾਰੀ ਫਿੱਟੜੀ ਦੀ ਫਿੱਟ ਇਹੀ ਹੈ ਪਹਿਲਾਂ ਇਹਨੂੰ ਹੀ ਕਰੋ ਕੱਢੋ ਨਾਲੇ ਸਾਡੇ 'ਚ ਫਰਕ ਪਾ ਰਹੀ ਹੈ ਨਾਲੇ ਆਪਣਾ ਫਰਕ ਪਾ ਰਹੀ ਹੈ ਹੋਰ ਦੇਖ ਲੈ ਹਜੇ ਨਹੀਂ ਮੇਰ ਲੈਣਾ ਤੂੰ ਕਹਿੰਦਾ ਨਾ ਮਾਂ ਤੂੰ ਐਨਾ ਬੋਲਿਆ ਕਰ ਇਹਨੂੰ ਦੀਦੀ ਨਹੀਂ ਮੇਰੀ ਗੱਲ ਸੁਣ ਲੈ ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ ਨਾਲੇ ਤੁਹਾਡੀ ਗੱਲ ਤੁਸੀਂ ਇਹਨੂੰ ਰੱਖਣਾ ਤੇ ਮੈਨੂੰ ਰੱਖਣਾ ਬਗ ਜਾ ਤੂੰ ਬਸ ਬੇ ਜਾਣਦੇ ਵੇ ਇਹਨੇ ਪੁੰਮਾ ਕਰ ਲੈ ਕੇ ਤੂੰ ਆਪਣਾ ਘਰ ਨਾ ਜਾੜ ਲਈ ਕਿਤੇ
मां तू दा बरकर ना कर पहला यही आई सी सारा घर सामेगा बड़ी वड्डी बन गई गी ते फिर क्यों कह जे सोहनी उधर गरीब अमीर आ गई ओ गरीब फिर ना ए करना हुंदागा घर दा जी ओ भी चल कोई नहीं भाई जी तुसी ने एवे मेरे कान उपर जाई चुप कर जाना बहुत टाइम आ देखी ना दिनों दा बे मेरे ते पेके दी गड्डी तू नहीं जा सकदा नहीं जा सकदा तन्नू मैं कई बारी कहता ठीक है चला भाई जा बेबे जी चलो कोई गल नहीं तुसी गुस्से ना करो ते मैं दवाई फिर ले आऊंगा चल कोई नहीं तेनू दवाई लेके आंदी अंदर जाके बैठ जा आपदे प्यो नु कह दे कर दवाई भी नहीं दवा सकदा ते भरा नूं आपदे नूं की मूंह दिखाऊंगा गरीब घर दे अद्दू कोई ब्याह की ना लेके आवे जिहड़ा अमीर गरीब च इन्ना फर्क रखदा गा रोज खन पट्टी लेके पै जू कद कुछ मेरा सिर दुखद कद कदू मेरी ढूही दुखदी है दस ए पढ़ के सारे दुख मास्टर जी सारा घर का कम सानू आप करना पैंदा ना तो डक्का तोड़े सारा दिन पई रहिंदी है असी तो बेली तो की करौणा है आ सुन ला ना कम तो हुण नहीं करदी नु भाई पहले तो करदी होगी जो बुखार ही चढ़ गया बंदे नु ढिल्ला मिठा फिर बंदा कम कित्थों करूगा मास्टर जी कोई कम नहीं करदी नाले एसी जी पिल्लड तो की करौणा एदा रोज दे इही कित्ता जे ज्यादा दुख आउंदा तां आपदी नाल लै जा उत्थे दवा दे दवाईआं नु लिजा के कोई नहीं थी ए तू मेरे नाल चल ला मैं तेन दवाऊंगा दवाई जाके ठीक है हजे तेरा प्यो है ले मासड़ा ऊं भी इत्थे कड़ा है कोई कम कर दी है बेली खांदी है थक गई पाली हां जी मम्मी आ गई उरे आ भाई हां जी मम्मी दसो ले पुत कपड़े तो मैं सारे धोते अच्छा मम्मी जी प्रेस भी कर दियो हाथ ने कोई ना जब सुक गए भाई उदो प्रेस मार दूंगी की करा ते कुट के चाय बना लेती बन के बढ़िया जी मम्मी जी सानू पता था मेनू किथे चाय बनानी आंदी है पर तुसी मेनू इन्ने काम नु क्यों कहने हुंदे हो पुत पहला सारे काम तो हुण मैथों भी नहीं हुंदे तैनू पता मेरा गोडा अग लगदा दुखदा हैगा की करा मैं मेरी गल सुनो फिर मैं चाय बना लेनी है दूबाद मेनू कोई काम नु ना कहो ले देख ले ਕੁੜੀ ਅਦੂ ਤਾਂ ਉਹੀ ਹੋਤੀ ਉਹ ਕਿੰਨੇ ਕੰਮ ਕਰਦੀ ਸੀ ਨਾ ਆਂਟੀ ਐਕਸ਼ਨ ਚੱਲ ਕੋਈ ਗੱਲ ਨਹੀਂ ਕੁੱਟ ਚਾਹ ਤਾਂ ਬਣਾ ਲੈ ਪਹਿਲਾਂ ਪੀ ਲਈਏ ਪਾਲੀ ਲਿਆ ਪੁੱਤ ਜੇ ਬਣ ਗਈ ਕੁੱਟ ਚਾਹ ਦੀ ਹਾਂ ਆ ਗਈ ਮੰਮੀ ਆ ਹੋਰ ਹਏ ਨਾ ਤੱਤਾ ਸੱਚੀ ਚਾਹ ਤੋਂ ਬਿਨਾਂ ਤਾਂ ਕੁਛ ਨਹੀਂ ਭਾਈ ਨਾਲੇ ਮੈਂ ਤਾਂ ਬਾਲੀ ਪੀਂਦੀ ਆ ਚਾਹ ਕਈ ਵਾਰੀ ਪੀ ਲੈਣੀ ਆ ਬਸ ਕੰਮ ਕਰਿਆ ਚਾਹ ਦੀ ਕੁੱਟ ਪੀ ਲਈ ਕੰਮ ਕਰਿਆ ਚਾਹ ਦੀ ਕੁੱਟ ਪੀ ਲਈ ਚਲੋ ਤੁਸੀਂ ਐਂ ਕਰੋ ਮੰਮੀ ਦੋ ਦੋ ਮੇਰੇ ਵਾਸਤੇ ਫਿਰ ਪਰੌਂਠੇ ਪਰੂੰਠੇ ਬਣਾ ਦੋ ਮੈਂ ਮੈਨੂੰ ਵੀ ਚਾਹ ਲੈ ਦੇ ਬੰਦੀ ਚਾਹ ਹੋਰ ਲੈ ਮੈਂ ਤਾਂ ਸਿਰਫ ਬੇਬੇ ਨੇ ਚਾਹ ਮੰਗੀ ਸੀ ਠੀਕ ਹੈ ਬੇਬੇ ਨੂੰ ਮੈਂ ਚਾਹ ਬਣਾ ਕੇ ਦੇ ਦਿੱਤੀ ਹੁਣ ਤੁਹਾਡੇ ਵਾਸਤੇ ਮੇਰੇ ਤੋਂ ਨਹੀਂ ਬਣਦੀ ਬੁਣਦੀ ਆਪੇ ਜਾ ਕੇ ਬਣਾ ਲਓ ਆਪ ਜੀ ਤੈਨੂੰ ਇੰਨਾ ਤਾਂ ਪਤਾ ਹੋਣਾ ਜਿਹੇ ਜਿੰਨੇ ਜੀ ਹੁੰਦੇ ਘਰ ਦੇ ਜਦ ਉਹਨਿਆਂ ਵਾਸਤੇ ਬਣਦੀ ਹੁੰਦੀ ਹੈ ਨਹੀਂ ਨਹੀਂ ਜਿਹੜਾ ਜੀ ਜਿਹੜੇ ਕੁਝ ਮੰਗੇ ਬਸ ਉਹਦੇ ਜੋਗੇ ਹੀ ਬਣਦਾ ਹੁੰਦਾ ਬੇਬੇ ਨੇ ਬਣਾਤੀ ਨਾ ਇਹਦਾ ਮੱਥਾ ਡੰਮ ਤਾਂ ਉਹੀ ਬਹੁਤ ਆ ਮੇਰੇ ਲਈ ਮੇਰੇ ਤੋਂ ਨਹੀਂ ਹੋਰ ਹੋਰ ਬਣਦੀ ਹੈਗੀ ਚਲ ਹੁਣ ਮੈਂ ਕਹਤਾ ਬਣਵਾ ਦੇ ਤੇ ਪਾਣੀ ਹੋਰ ਪਾ ਲਈ ਮੈਂ ਨਹੀਂ ਬਣਾ ਸਕਦੀ ਤੁਹਾਨੂੰ ਇੱਕ ਵਾਰ ਕਹਤਾ ਮੈਨੂੰ ਨਹੀਂ ਪਤਾ ਮੈਥੋਂ ਤਾਂ ਕੋਈ ਚਾਹ ਨਹੀਂ ਬਣਦੀ ਮੇਰਾ ਦਿਮਾਗ ਨਾ ਬੜਾ ਖਾਇਆ ਕਰੋ ਕਿੱਥੇ ਹਾਏ ਪੁੱਤੇ ਚ ਤਾਂ ਤੂੰ ਮਿੱਠਾ ਪਾਉਣਾ ਭੁੱਲ ਗਈ ਮਿੱਠਾ ਨਾ ਮਿੱਠਾ
ਸ਼ਾਮ ਭੁੱਲ ਗਈ ਹੋਊਗੀ ਮੰਮੀ ਮੈਂ ਮੈਨੂੰ ਇੱਕ ਮੈਸੇਜ ਆ ਗਿਆ ਸੀਗਾ ਆਪਦੀ ਫਰੈਂਡ ਦਾ ਮੈਂ ਉਹਦੇ ਨਾਲ ਗੱਲ ਕਰ ਰਹੀ ਹਾਂ ਇਸ ਤਾਂ ਭਾਈ ਮਿੱਠਾ ਨਾ ਪੱਤੀ ਕੁਛ ਨਹੀਂ ਚੱਜ ਨਾਲ ਬਣਾਈ ਸੱਚੀ ਤਾਂ ਡਾਕਟਰ ਪਾਣੀ ਹੈ ਮੰਮੀ ਮਿਲਦਾ ਅੱਜ ਕੱਲ੍ਹ ਤੁਸੀਂ ਬਾਲੇ ਥੋੜੇ ਨਖਰੇ ਨਹੀਂ ਕਰਨ ਲੱਗੇ ਦੇਖਿਆ ਜੀ ਉਹ ਨਹੀਂ ਮਿੱਠਾ ਨਹੀਂ ਹੈਗਾ ਸੱਚੀ ਮੈਂ ਤੈਨੂੰ ਝੂਠ ਨਹੀਂ ਬੋਲਦੀ ਭਾਵੇਂ ਕੁੱਟ ਭਰ ਕੇ ਦੇਖ ਲਾ ਪਰ ਹੁਣ ਤਾਂ ਮੈਂ ਝੂਠੀ ਕਰਤੀ ਮੈਂ ਨਾ ਚਾਹ ਪੀਵਾਂ ਠੀਕ ਹੈ ਨਾਲੇ ਚੁੱਪ ਕਰਕੇ ਜਿਹੀ ਜੀ ਬਣੀ ਹੈ ਨਾ ਪੀ ਲਓ ਮੈਥੋਂ ਬੜੀ ਉਮੀਦਾਂ ਨਾ ਰੱਖੋ ਕਿਉਂ ਦੇਖ ਲਾ ਮਾਂ ਤੂੰ ਵੀ ਦੇਖ ਲੈ ਭਾਈ ਮੈਂ ਤਾਂ ਦੇਖੀ ਜਾਂਦੀ ਹਾਂ ਮੈਂ ਕੀ ਕਰਾਂ ਦੱਸ ਡੋਕਲ ਪਾਣੀ ਮਾਰਿਆ ਮੱਥੇ ਮੇਰੇ ਨਾ ਪੀਣ ਜੋਗਰੀ ਨਾ ਛੱਡਣ ਜੋਗਰੀ ਜੇ ਡੋਲੂਗੀ ਤਾਂ ਉਹ ਆਖੂਗੀ ਮੇਰੀ ਚਾਹ ਬਣੀ ਬਣਾਈ ਡੋਲਤੀ ਪੀਣੀ ਪਊ ਜਿਹੋ ਜਿਹੀ ਹੈਗੀ ਹੈ ਭਾਈ ਇਹ ਤਾਂ ਤੂੰ ਦੇਖੀ ਤੇ ਮੈਂ ਕੀ ਕਰਦੀ ਹੈ ਕੁਛ ਕੀ ਕਰਨ ਲੱਗੀ ਪਈ ਆ ਦੱਸ ਐ ਨਹੀਂ ਵੀ ਮੇਰੀ ਮਾਂ ਬੋਲ ਮਾਰੀ ਜਾਂਦੀ ਹੈ ਬੇਬੇ ਕਿਉਂ ਸੰਗ ਪਾੜਿਆ ਬੇਬੇ ਕਿਉਂ ਐਵੇਂ ਸੰਗ ਪਾੜਿਆ ਜੋ ਤੂੰ ਇੱਕ ਵਾਰ ਕਹਿਤਾ ਨਾ ਵੀ ਰੋਟੀ ਮੈਂ ਆਰਡਰ ਕੀਤੀ ਹੋਈ ਆ ਆਉਣ ਵਾਲੀ ਹੋ 2 ਮਿੰਟ ਭੁੱਖ ਨਹੀਂ ਘਟ ਸਕਦੀ ਨਹੀਂ ਪਈਆ ਕੀ ਕਹੀ ਜਾਂਦੀ ਆ ਤੂੰ ਕੀ ਕੀਤਾ ਹੋਇਆਗਾ ਤੁਹਾਡਾ ਸਿਰ ਮੈਂ ਕਹਿਣੀ ਆ ਮੈਂ ਰੋਟੀਆਂ ਹੋਟਲ ਤੋਂ ਮੰਗਾਈਆਂ ਹੋਈਆਂ ਆਉਣ ਵਾਲਾ ਹੋਊਗਾ ਭਾਈ ਨਹੀਂ ਭਾਈ 4 ਰੋਟੀਆਂ ਦੀ ਤੂੰ ਕਦੇ ਪਕਾ ਲਾਂਦੀ ਕਿੱਡੀ ਕੱਪੱਟੀ ਗੱਲ ਦੀ ਹੁਣ ਕੀ ਪਤਾ ਉਹ ਕਦੋਂ ਆਊਗਾ ਕਦੋਂ ਮੈਂ ਰੋਟੀ ਖਾਊਂਗੀ ਫਿਰ ਮੈਂ ਦਵਾਈ ਲਊਂਗੀ ਮੇਰੀ ਤਾਂ ਜਾਨ ਨੂੰ ਬਣੀ ਪਈ ਹੈ ਦਰਦ ਵਾਲਾ ਹੁੰਦਾ ਮੇਰੇ ਬੇਬੇ ਕੁਛ ਮਰਜ਼ੀ ਹੋਵੇ ਠੀਕ ਹੈ ਮੈਥੋਂ ਨਾ ਤੁਹਾਡਾ ਅੰਨ ਪੱਕੇ ਨਾ ਮੈਂ ਪਕਾਵਾਂ ਮੈਨੂੰ ਕੋਈ ਲੋੜ ਨਹੀਂ ਘਰੇ ਮੱਥਾ ਮਾਰਨ ਦੀ 2 ਮਿੰਟ ਭੁੱਖ ਕੱਟ ਲੈ ਕਿਧਰੇ ਤੂੰ ਮਰਜ਼ੀ ਦੇਖ ਲੈ ਸੌ ਕੁਛ ਬੋਲ ਕੇ ਗਈ ਹੈ
ਮੈਂ ਚਾਰ ਰੋਟੀਆਂ ਦੀ ਘਰੇ ਥੱਪਲਾਂ ਦੀ ਚੱਲ ਮੇਰੇ ਜੋਗਰੀ ਲਾ ਦਾਂ ਦੀ ਦੋ ਰੋਟੀਆਂ ਆਪਦੀਆਂ ਹੋਟਲਾਂ ਹੋਟਲਾਂ 'ਤੇ ਖਾ ਲਾਂ ਦੇ ਹੋਰ ਫੇਰ ਕੀਤੀ ਹੈ ਲੈ ਦੇਖ ਲੈ ਮੈਨੂੰ ਤਾਂ ਤੂੰ ਵੀਰ ਪਾਲੀ ਚੰਗੀ ਤੀ ਜਿਹੜੀ ਮੈਨੂੰ ਡੋਨੇ ਟਾਈਮ ਭੱਜ ਭੱਜ ਰੋਟੀ ਚਾਹ ਪਾਣੀ ਦਿੰਦੀ ਤੀ ਆਹ ਦੇਖ ਲੈ ਜਿਉਂ ਗਈ ਹੈ ਦੋ ਰੋਟੀਆਂ ਦੇਣੀਆਂ ਔਖੀਆਂ ਹੋ ਗਈਆਂ ਇਹਨੂੰ ਤਾਂ ਮੈਨੂੰ ਦੇਖ ਲੈ ਹਲੇ ਮੈਂ ਉਹਨੂੰ ਮਾੜੀ ਕਹਿੰਦੀ ਤੀ ਵਿਚਾਰੀ ਨੂੰ ਜੇ ਅੱਜ ਉਹ ਹੁੰਦੀ ਮੈਨੂੰ ਤਾਂ ਫੁੱਲਾਂ ਵਾਂਗੂ ਸਾਂਭ ਲਾਂਦੀ ਮੇਰੀ ਤੀ ਬੇਬੇ ਜੇ ਤਾਂ ਤੈਨੂੰ ਉੱਥੇ ਬਿਠਾ ਦੇ ਤਾਂ ਤੂੰ ਇੱਥੇ ਬੈਠਣਾ ਜੇ ਇੱਥੇ ਬੈਠਣਾ ਤਾਂ ਉੱਥੇ ਬਿਠਾ ਦੇ ਸਾਰਾ ਦਿਨ ਮੈਂ ਤਾਂ ਇਸੇ ਕੰਮ ਤੇ ਰਹਿ ਗਈ ਉਹ ਤੰਦਰ ਮੇਰਾ ਜੀ ਨਹੀਂ ਲੱਗਦਾ ਮੇਰੇ ਕੋਲ ਇੱਥੇ ਆਉਂਦੀ ਜਾਂਦੀ ਸੌ ਖੜ ਜੂਗੀ ਇੱਕ ਗੱਲ ਹੋਰ ਕਰ ਦੋ ਮਿੰਟ ਰੁਕ ਜਾ ਪੁੱਤ ਮੈਨੂੰ ਬਾਥਰੂਮ ਵੀ ਜਾਇਆ ਆਉਂਦੇ ਫਿਰ ਮੈਂ ਤੈਨੂੰ ਬੋਲ ਮਾਰੀ ਜਾਊਂਗੀ ਤੂੰ ਆਪਣੇ ਕੰਮ ਲੱਗੀ ਹੋਵੇਗੀ ਚੱਲਦੀ ਹੈ ਇਹ ਬੁੜੀ ਜੀ ਐਂ ਨਹੀਂ ਲੋਟ ਆਉਂਦੀ ਇਹਨੂੰ ਸਿੱਟ ਕੇ ਤਾਂ ਪਰਾ ਸਮਾਰ ਕੀ ਪੰਗਾ ਨਿਬੇੜਾ ਨਹੀਂ ਤਾਂ ਇਹ ਮੈਨੂੰ ਰੋਡੀ ਲੱਗੀ ਰਹੋ ਅੱਜ ਦਾ ਕੰਮ ਨਿਬੇੜ ਨਹੀਂ ਦੀਦੀ ਆ ਕੀ ਕਰਦੇ ਹੋ ਤੁਸੀਂ ਮੈਂ ਕੀ ਕਰਨਾ ਆਪਦੇ ਆਪ ਡਿੱਗ ਰਹੀ ਸੀਗੀ ਮੈਂ ਹੁਣ ਕਿੰਨਾ ਕਿ ਡਰ ਚੁੱਕੀ ਮੇਰੇ ਨੂੰ ਇੰਨਾ ਕੁ ਤਾਂ ਅਸੀਂ ਦੇਖ ਹੀ ਲਿਆ ਵੀ ਇਹ ਆਪਦੀ ਆਪ ਡਿੱਗਦੇ ਸੀ ਜਾਂ ਤੁਸੀਂ ਜਾਣ ਬੁੱਝ ਕੇ ਡੇਗ ਰਹੇ ਸੀ ਆਹ ਉਮੀਦ ਨਹੀਂ ਸੀ ਪਾਲੀ ਵੀ ਤੂੰ ਮਾਣ ਮਾਣ ਧੱਕੇ ਦੇ ਕੇ ਡੇਗੇਂਗੀ ਇੰਨਾ ਕਰ ਪਤਾ ਸੀ ਤੂੰ ਮਾੜੀ ਆ ਪਰ ਇੰਨੀ ਮਾੜੀ ਦਾ ਨਹੀਂ ਪਤਾ ਸੀਗਾ ਐ ਰੱਬਾ ਕਿਉਂ ਮਾਂ ਹੁਣ ਤਾਂ ਦੇਖ ਲਿਆ ਤੂੰ ਮੈਂ ਪੁੱਤਰ ਮੈਨੂੰ ਨਹੀਂ ਸੀ ਪਤਾ ਵੀ ਇਹ ਗਰੀਬ ਰੀਤੀ ਮੇਰੇ ਕੰਮ ਆਊਗੀ ਮੈਂ ਤਾਂ ਇਹਦੇ ਨਾਲ ਬਹੁਤ ਵਿਤਕਰਾ ਕਰਦੀ ਰਹੀ ਮੈਨੂੰ ਤਾਂ ਇਹਦੇ ਸਿੱਤੇ ਮਾਣ ਸੀ ਵੀ ਵੀਰ ਦਿੱਤੀ ਹੈ ਪਤਾ ਨਹੀਂ ਮੈਨੂੰ ਕਿੰਨੀਆਂ ਗੱਲ ਝੂਟੇ ਝਟਾਊਗੀ ਪਰ ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਜਾ ਧੋਖਾ ਕਰੂਗੀ ਚੱਲ ਕੋਈ ਨੀ ਬੇਬੇ ਕੋਈ ਨਾ ਮਾਂ ਦੁਖੀ ਨਾ ਇਸੇ ਗੱਲ ਦਾ ਮਰੀ ਲੈ ਕੇ ਆਇਆ ਸੀ ਮੈਨੂੰ ਪਤਾ ਸੀ ਜਾਤ ਦਾ ਵੀ ਰੰਗ ਦਿਖਾਊਗੇ ਇਹ ਚੱਲ ਵੀਰ ਭਲਾ ਲੈ ਕੇ ਜਾ ਭਜਿੰਦਰ ਚੱਲ ਤੂੰ ਵੀ ਚੱਲ ਆਇਆ ਬੇਬੇ ਇੱਥੇ ਬੈਠ ਮੰਜੇ ਤੇ ਆਲੇ ਬੇਬੇ ਬੈਠ ਕੇ ਰਹਿ ਨਾ ਬੈਲੇ ਮਾਂ ਨਾਲੇ ਮੇਰੀ ਗੱਲ ਸੁਣ ਬੇਬੇ ਹੁਣ ਤੂੰ ਐਵੇਂ ਫਿਕਰ ਨਾ ਕਰੀ ਮੈਂ ਆ ਗਈ ਨਾ ਆਪੇ ਸਾਂਭ ਲਓ ਤੈਨੂੰ ਧੀਏ ਲੈ ਮੈਨੂੰ ਮਾਫ ਕਰ ਦੇ ਜਿਹੋ ਜੀ ਮੈਂ ਤੇਰੇ ਨਾਲ ਕਰੀ ਤੀ ਪੁੱਤ ਉਹੋ ਜਿਹੀ ਮੈਂ ਉਹਦਾ ਭਰਨ ਲੱਗੀ ਪਈ ਹਾਂ ਪਰ ਮੈਨੂੰ ਤਾਂ ਇਹਨੇ ਤਾਂ ਮੇਰੇ ਨਾਲ ਬਹੁਤ ਬੁਰੀ ਕਰੀ ਹੈ ਪੁੱਤ ਮੈਨੂੰ ਦਵਾਈ ਤੱਕ ਵੀ ਨਹੀਂ ਫੜਾਈ ਹੈਗੀ ਮੇਰੇ ਇਹਨੇ ਬੁਰਾ ਹਾਲ ਕਰਤਾ ਧੀਏ ਚੱਲ ਕੋਈ ਨਾ ਬੇਬੇ ਐ ਨਾ ਕਹਿ ਕੋਈ ਗੱਲ ਨਹੀਂ ਮੈਂ ਹੈਗੀ ਹੈ ਨਾ ਸਾਰਾ ਕੁਛ ਠੀਕ ਹੋ ਜੂ ਲੈ ਤੂੰ ਬੈਠ ਪਹਿਲਾਂ ਤਾਂ ਠੀਕ ਹੋ ਕੇ ਚੱਲ ਮੈਂ ਹੁਣ ਨਾ ਟੈਨਸ਼ਨ ਲੈ ਹੁਣ ਤੇਰੀ ਫੁੱਲ ਸੇਵਾ ਕਰੂਗੀ ਤੇ ਲੈ ਬੇਬੇ ਤੂੰ ਇੱਥੇ ਉਹ ਬੈਠ ਤੇ ਮੈਂ ਤੇਰੇ ਵਾਸਤੇ ਨਾਲ ਤਾਂ ਚਾਹ ਬਣਾ ਕੇ ਲੈ ਕੇ ਆਉਣੀ ਆ ਤੇ ਨਾਲੇ ਰੋਟੀ ਲੈ ਕੇ ਆਉਣੀ ਆ ਨਾਲੇ ਦਵਾਈ ਵੀ ਲੈਤੀ ਹੋਣੀ ਮਾਂ ਦੀ ਨਾ ਲਿਆ ਦੇ ਮੈਨੂੰ ਤਾਂ ਇਹਨੇ ਚੰਦਣੀ ਨੇ ਚਾਹ ਦੀ ਘੁੱਟ ਵੀ ਨਹੀਂ ਦਿੱਤੀ ਚੱਜ ਨਾਲ ਤੇਰੇ ਬਿਨਾਂ ਤਾਂ ਮੈਂ ਅੱਧੀ ਭੁੱਖੀ ਰਹਿਣੀ ਚੱਲ ਕੋਈ ਨਾ ਬੇਬੇ ਐਵੇਂ ਮਨ ਨਾ ਹੌਲਾ ਕਰ ਚੱਲ ਮੈਂ ਦਵਾਈ ਲੈ ਕੇ ਆਉਣਾ ਮਾਂ ਚੰਗਾ ਠੀਕ ਹੈ ਪੁੱਤ